ਇਹ ਵੀ ਉੱਡਦਾ ਹੋਊਗਾ ਓਏ। तेरा तेल ही बड़ा खांदा होना। हाँ हाँ ਜਿਹੜੇ ਹੁਣ ਨਵੇਂ ਜਹਾਜ਼ ਨੇ ਉਹਨਾਂ 'ਚ ਹਾਂ ਚੇਂਜ ਕਰ ਦਿੰਦੇ ਆ। ਜਿਹੜੀ ਆ ਚੀਜ਼ਾਂ ਪਿੱਛੇ ਨੂੰ ਬੈਠ ਜਾਂਦੀ ਆ, ਅੱਗੇ ਨੂੰ ਬੈਠ ਜਾਂਦੀ ਆ, ਇੱਥੋਂ ਮੁੜ ਤੋਂ ਫਿਰ ਇਸ ਕਰਕੇ ਜਹਾਜ਼ ਨੂੰ ਬ੍ਰੇਕ ਕਰਨ ਦੇ ਵਿੱਚ ਯਾਨੀ ਹਵਾ ਦੇ ਫਲੋ ਬਿਲਕੁਲ ਉਲਟ ਕਰਨ ਦੇ ਕਰ ਦਿੰਦੇ ਆ। ਰੁਕ ਜਾ ਉਹਨਾਂ ਮੈਂ ਉਧਰ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ? ਇਹ ਹੈਗੀ ਪੁੰਡੀ। ਵਾਹ ਬਲੇ ਦੇ ਉਹਦੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ? ਕੁਛ ਤਾਂ ਦੱਸਾਂ। ਇਹ ਤੁਹਾਡੇ ਸਮੇਂ ਤੋਂ ਪਹਿਲਾਂ ਦਾ ਹੈ। ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਤੁਹਾਡੇ ਸਮੇਂ ਤੋਂ ਹੀ ਪਹਿਲਾਂ, ਇਹ ਤੁਹਾਡੇ ਬਜ਼ੁਰਗ, ਇਹ ਤੁਹਾਡੇ ਪਾਪਾ ਜੀ ਐਕਸਪਲੇਨ ਕਰ ਸਕਦੇ ਨੇ। ਔਰ ਐਕਸੀਲਰੇਸ਼ਨ ਜਿਹੜਾ ਪਿਆ ਨਾ ਉਹ ਹੈਲਪ ਨਹੀਂ ਦਿੰਦਾ। ਇਹ ਉਹਨੂੰ ਸ਼ੁਰੂ ਤੋਂ ਦੱਸ। ਆਪਾਂ ਜੀ ਕੁਆਂਟਮ ਦਾ ਆਪ ਸਪਾਈ ਦਾ ਲਿਮਿਟ ਜਿਹੜੀ ਫੋਕਰ ਹੈ ਆਪਣੇ ਪਲੇਨ ਦਾ ਫੋਕਰ 100 ਭੂੰਡ ਟਰਮੀਨਲ 2 ਤੋਂ ਅਪਡੇਟ ਕਰਦੇ ਆ। ਉਹ ਡੈਸ਼ ਆਪਣਾ ਡੈਸ਼ 18 ਆਈ ਥਿੰਕ ਸੋ ਉਹ ਸਿਡਨੀ ਮੈਲਬਨ ਅਪਡੇਟ ਕਰਦਾ, ਆਪਣੇ ਪਰਸ 'ਚ ਨਹੀਂ ਆਉਂਦਾ। ਹਾਂ A380 ਇਹ ਵੀ ਪਰਸ ਨਹੀਂ ਕਰੀ ਉਤਰਿਆ। ਇਹ ਸਿਡਨੀ ਜਾਂ ਮੈਲਬਨ ਤੋਂ ਦੁਬਈ ਦੀ ਅਪਡੇਟ ਹੈ, ਮੈਕਸਿਮਮ ਯਾਰ ਲੋਸ ਐਂਜਲਸ ਵਗੈਰਾ ਕਰਦਾ ਅਪਡੇਟ ਹੈ। ਉਹ ਆਪਣਾ A330 ਆ ਕੁਆਂਟਸ ਦਾ। ਹਾਂ ਉਹ ਟਰਮੀਨਲ 3 ਤੋਂ ਮੋਸਟਲੀ ਸਿਡਨੀ ਮੈਲਬਨ ਤੇ ਬ੍ਰਿਸਬਨ ਉੱਡਦਾ। ਤੇ ਆ 787 ਹੈ ਵੀ ਕਦੀ ਪਰਥ ਨਹੀਂ ਆਇਆ ਕਿਉਂਕਿ ਜੈਸਟਰ ਮੋਸਟਲੀ A320 ਤੇ A320 ਨੂੰ ਅਪਡੇਟ ਕਰਦਾ ਪਰਥ। ਠੀਕ ਹੈ। ਆ ਕੋਬਾਮ ਐਵੀਏਸ਼ਨ ਦਾ ਇਹ ਬ੍ਰਿਟਿਸ਼ ਐਵਰੋ ਐਵੀਏਸ਼ਨ ਦਾ ਕਲਰਫੁਲ ਜਿਹਾ ਕਿਹੜਾ ਰੰਗ ਬਰੰਗਾ ਭੂੰਡ। ਆ ਕਤਰਾ ਤੇ ਬੋਇੰਗ 777 300 3DZER ਜ਼ਿਆਦਾ ਹੋ ਗਿਆ ਭਾਜੀ, ਤੁਸੀਂ ਪੜ੍ਹ ਕੇ ਦੱਸਿਆ ਨਹੀਂ ਪੜ੍ਹ ਕੇ ਨਹੀਂ ਲਿਖਿਆ ਭਾਜੀ ਬੋਇੰਗ 777 PC। ਅੱਛਾ ਪੈਸੇਂਜਰ ਕੈਪੈਸਿਟੀ 550 ਆਇਰਿਸ਼ ਐਫ ਜਿਹੜਾ ਇੰਜਨ ਕੇ ਭਾਈ ਯਾਰ ਉਹ ਕੋਈ ਛੋਟਾ ਜਿਹਾ ਇਹ ਮੋਡਲ ਛੋਟਾ ਵੈਸੇ ਇਹ ਉਸ ਵਿੱਚ ਤੇ ਉਹ ਬਾਕੀ ਉਹ ਕੋਈ 737 ਉਹ ਵੀ 737 ਤੇ ਹੋਰ ਹਾਂ ਉਹ ਡਰੋਨ ਵੀ ਰੱਖੀ ਹੈ ਇਹਨਾਂ ਨੇ। ਆ ਤਾਂ ਜਿਹੜਾ ਸਭ ਤੋਂ ਸਸਤਾ ਪਲੇਨ ਹੈ। ਅੱਛਾ ਹਾਂਜੀ ਵੱਡੀ ਹਾਂ ਉਹ ਵੱਡੀ ਹੈ ਤਾਂ ਕਿ ਪੱਖੇ ਦੇ ਚੱਕਰ ਜ਼ਿਆਦਾ ਹੋਏ। ਇਹ ਚੱਕੂ ਪਰ ਇਹਦਾ ਇੱਕ ਹੋਰ ਫਾਇਦਾ ਹੁੰਦਾ ਇਹਨਾਂ ਦੇਖੋ, ਇਹਨਾਂ ਨੇ ਅੱਜ ਕੱਲ੍ਹ ਦੇ ਪਲੇਨਾਂ ਵਿੱਚ ਇੱਕ ਇੰਜਨ ਪਿੱਛੇ ਲੱਗਾ ਹੁੰਦਾ। ਹਾਂ ਇੱਥੇ ਇਹਨਾਂ ਨੇ ਤਾਂ ਉਲਟ ਕੀਤਾ ਆ। ਇਹਨਾਂ ਨੇ ਪੈਸੇ ਬਚਾਉਂਦੇ ਮਾਰਿਆਂ ਨੇ ਪਿੱਛੋਂ ਵੱਡੇ ਇੰਜਨ ਤੋਂ ਹੀ ਪੁੜੀ ਪਾਈ ਹੈ। ਅੱਛਾ
ਹੱਥ ਹੀ ਕਰਦੀ ਹਾਂ। ਹੈ, ਇਸ ਕਰਕੇ ਹੀ ਮੇਰੇ ਜ਼ਿਆਦਾ ਚਾਹੀਦੇ ਹੁੰਦੇ ਨੇ। ਠੀਕ ਹੈ, ਇੱਥੇ ਉਹ ਰਡਰ ਟ੍ਰਿਮ ਦਾ ਇੱਥੇ ਫੀਲ ਹੈ। ਹਾਂ। ਜਿਹੜਾ ਇਹਦਾ ਫਲੈਪ ਹੈ, ਉਹ ਫਲੈਪ ਹੈ ਇੱਕ ਹੁਣ ਫਲੈਪ ਦਿਖਾ ਦਈਏ। ਇਹ ਫਲੈਪਸ ਤੇ ਬਾਕੀ ਜਿਹੜਾ ਆਪਣਾ ਆਹ 에ਅਰ ਸਪੀਡ ਇੰਡੀਕੇਟਰ ਹੈ, ਜਿਹੜਾ ਆਹ ਇਹ ਆਪਣਾ ਐਲਟੀਮੀਟਰ ਇਹ ਤਾਂ ਬਹੁਤ ਪੁਰਾਣਾ ਹੋ ਗਿਆ ਨਾ। ਹਾਂਜੀ, ਉਹ ਪੁਰਾਣਾ ਐਲਟੀਮੀਟਰ ਆਪਣਾ ਹੌਰੀਜ਼ੌਂਟਲ ਇੰਡੀਕੇਟਰ ਸਾਰੇ ਕਿਤੇ ਨੂੰ ਯਾਦ ਨਹੀਂ ਹੈਗੇ। ਵੀ ਜਹਾਜ਼ ਕਿੱਦਾਂ ਬੈਲੈਂਸ ਹੈ ਕਿ ਨਹੀਂ ਹੈ। ਤੇ ਆਪਣਾ ਇੱਕ ਐਲਟੀਟਿਊਡ ਇੰਡੀਕੇਟਰ ਹੈ, ਉਹ ਉੱਪਰ ਇਹਦੇ ਸਾਹਮਣੇ ਰੱਖਿਆ। ਹਾਂ, ਐਲਟੀਟਿਊਡ ਹੈ। ਆਹ ਥ੍ਰੋਟਲ ਹੈ ਮੇਨ, ਜਿਹਦਾ ਆਪਾਂ ਰੇਸ ਕਹਿੰਦੇ ਹਾਂ। ਅੱਛਾ ਅੱਛਾ ਜੀ, ਠੀਕ ਹੈ, ਜਦੋਂ ਲੈਂਸ ਕੱਟ ਹੋ ਜਾਊਗਾ ਅੱਗੇ ਤੱਕ ਭੱਜੂਗਾ। ਸਪਲਾਈ ਮੇਨ ਹੈ। ਉਹ ਲੀਵਰ ਹੋ ਇੱਕ ਗਿਆ। ਇੱਥੇ ਆਪਣੇ ਦੋ ਇੱਥੇ ਆ ਰਹੀਆਂ ਨੇ, ਹਾਂਜੀ ਇਹਨੂੰ ਆਪਾਂ ਕਹਿੰਦੇ ਆ ਰਡਰ ਪੈਡਲ ਕਹਿੰਦੇ ਆਪਾਂ। ਇਹ ਪੂਛ ਨੂੰ ਵੀ ਘੁਮਾਉਂਦੀਆਂ ਤੇ ਟੈਪ ਹਵਾ ਵਹੀ ਸਭ ਡਾ ਹੀ ਨਾ ਦਈ ਕਿਤੇ। ਚੱਲ ਬਹਿ ਤੇ ਸਹੀ ਵਿੱਚ। ਹਾਂ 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 ਹਾਈ ਪ੍ਰੈਸ਼ਰ ਕੰਪਰੈਸਰ ਹੈ। ਠੀਕ ਹੈ, ਇਹ ਹਵਾ ਕੰਪਰੈਸ ਹੋ ਜਾਂਦੀ ਹੈ, ਇੰਨੀ ਜ਼ਿਆਦਾ ਕੰਪਰੈਸ ਹੋ ਜਾਂਦੀ ਹੈ ਨਾ, ਬਹੁਤ ਜ਼ਿਆਦਾ। ਤੇ ਇਹਦਾ ਨਾਮ ਕਹਿੰਦੇ ਆ, ਇਹਦੇ ਵਿੱਚ ਅੱਗ ਲੱਗਦੀ ਹੈ। ਆਹ ਜਿਹੜੇ ਤੇਲ ਵਾਸਤੇ ਆ, ਕੈਰੋਸਿਨ ਬਿਲ ਦੇ ਇਹਦੇ ਵਿੱਚ ਫਿਰ ਇੱਕ ਲਾਈਟਰ ਹੁੰਦਾ ਲਾਈਟਰ, ਹਾਂ। ਉਹਦਾ ਅੱਗ ਲੱਗਦੀ ਹੈ। ਇਹ 'ਚ ਅੱਗ ਲੱਗਦੀ ਬਸ ਫਿਰ ਅੱਗੇ ਬਲਾਸਟ ਹੁੰਦਾ ਇਹਦੇ ਵਿੱਚ। ਸ਼ਾਇਦ ਇਹਦੇ ਵਿੱਚ ਇੱਕ ਹਾਈ ਪ੍ਰੈਸ਼ਰ ਲੋ ਪ੍ਰੈਸ਼ਰ ਟਰਬਾਈਨ ਲੱਗੀ ਇਹਦੇ ਵਿੱਚ। ਹਾਂ। ਉਹ ਟਰਬਾਈਨ ਦਾ ਜਿਹੜਾ ਵਿਚਾਲੇ ਹੁੰਦਾ ਨਹੀਂ ਕਰੋ ਐਕਸਲ ਕਹਿੰਦੇ ਨੇ, ਉਹ ਐਕਸਲ ਦੇ ਜਿਹੜਾ ਪੱਖੇ ਦਾ ਐਕਸਲ ਆ ਉਹ ਇੱਕ ਹੀ ਆ। ਅੱਛਾ। ਜਿਹੜਾ ਇਹਦਾ ਹਾਈ ਪ੍ਰੈਸ਼ਰ ਟਰਬਾਈਨ ਦਾ ਜਿਹੜਾ ਕੰਪਰੈਸਰ ਦਾ ਜਿਹੜਾ ਐਕਸਲ ਆ ਉਹ ਅਲੱਗ ਆ, ਤੇ ਉਹ ਐਕਸੀਅਲ ਆ। ਉਹ ਐਕਸੀਅਲ ਯਾਨੀ ਕਿ ਜਿਹੜਾ ਉਹਦਾ ਐਕਸਲ ਆ ਵਿਚਾਲੇ ਘੁੰਮਦਾ, ਇਹ ਐਕਸਲ ਆਲੇ ਦੁਆਲੇ ਘੁੰਮਦਾ। ਹਾਂ ਸਹੀ। ਕਈ ਦੇਖਿਆ ਹੋਵੇ ਉਹਨਾਂ ਵਿੱਚ ਫਿਲਮਾਂ ਦੇ ਵਿੱਚ ਮੇਰੇ ਵਰਗੀ ਅੱਧੀ ਉਮਰ ਤਾਂ ਸਮਝਦੇ ਲੰਘ ਜਾਣੀ ਵੀ ਕਿਹੜੀ ਮਸ਼ੀਨ ਕਿੱਥੇ ਲੱਗੀ।